अस्सलाम वालेकुम। मैं डॉक्टर माहा अपने चैनल फूड और मैडिसन ਦੇ ਨਾਲ ਅੱਜ ਇਸ ਵੀਡੀਓ 'ਚ ਮੈਂ ਸ਼ੇਅਰ ਕਰਨ ਲੱਗੀ ਹਾਂ ਉਹ ਸਾਰੀਆਂ ਖਾਣੇ ਵਾਲੀਆਂ ਚੀਜ਼ਾਂ, ਫੂਡ ਕਹਿ ਲਓ, ਡਾਈਟ ਕਹਿ ਲਓ, ਗ਼ਜ਼ਾ ਕਹਿ ਲਓ, ਜੋ ਕਿ ਬਹੁਤ ਜ਼ਿਆਦਾ ਅੱਛੀ ਮਿਕਦਾਰ 'ਚ ਉਹਨਾਂ ਦੇ ਵਿੱਚ ਫੋਲਿਕ ਐਸਿਡ ਪਾਇਆ ਜਾਂਦਾ। ਫੋਲਿਕ ਐਸਿਡ ਜਿਹੜਾ ਵੇ ਉਹਨੂੰ ਅਸੀਂ ਵਿਟਾਮਿਨ B9 ਵੀ ਆਖੀਦਾ। और थोड़ी जी मैं एक चीज़ करैक्शन करनी है या दुरुस्त करना है कि मैं जो वाइटामिन डेफिशिएंसी एनीमिया की वीडियो बनाई ਉਹਦੀ ਜਦੋਂ ਮੈਂ ਸਲਾਈਡਸ ਦਿਖਾ ਰਹੀ ਸੀ ਤਾਂ ਥੋੜਾ ਮੇਰੇ ਤੋਂ ਟਾਈਪਿੰਗ ਮਿਸਟੇਕ ਹੋ ਗਈ। ਮੈਂ 20 ਦੀ ਜਗ੍ਹਾ 20 ਲਿਖ ਦਿੱਤਾ ਸੀ ਔਰ ਸ਼ਾਇਦ ਮੈਂ ਬੋਲ ਵੀ 20 ਹੀ ਰਹੀ ਸਾਇੰਸ ਦੀ। ਪਲੀਜ਼ ਉਹਦੇ ਵਾਸਤੇ ਮਾਜ਼ਰਤ ਔਰ ਪਲੀਜ਼ ਤੁਸੀਂ ਕਰੈਕਟ ਕਰ ਲਓ। ਫੋਲਿਕ ਐਸਿਡ ਦਾ ਜੋ ਦੂਸਰਾ ਨਾਂ ਹੈ ਉਹ ਵਿਟਾਮਿਨ B6 ਨਹੀਂ, ਵਿਟਾਮਿਨ B9 ਹੈ। ਹੁਣ ਵੇਖ ਕੇ ਇਸ ਤੋਂ ਪਹਿਲੇ ਕਿ ਅਸੀਂ ਉਹਨਾਂ ਚੀਜ਼ਾਂ ਦੀ ਤਰਫ ਜਾਈਏ ਜੋ ਕਿ ਫੋਲਿਕ ਐਸਿਡ ਦਾ ਸੋਰਸ ਨੇ, ਪਹਿਲੇ ਇਹ ਵੇ ਕਿ ਫੋਲਿਕ ਐਸਿਡ ਜਿਹੜਾ ਵੇ ਉਹ ਕੀ ਹੈ, ਥੋੜ੍ਹਾ ਜਿਹਾ ਮੈਂ ਬਸ ਕੁਇਕਲੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿਉਂਕਿ ਬਹੁਤ ਜ਼ਰੂਰੀ ਹੈ। ਫੋਲਿਕ ਐਸਿਡ ਵੀ ਬਹੁਤ ਜ਼ਰੂਰੀ ਹੈ ਔਰ ਵਿਟਾਮਿਨ B12 ਵੀ ਬਹੁਤ ਜ਼ਰੂਰੀ ਹੈ ਕਿਉਂਕਿ ਇਹਨਾਂ ਦੋਨਾਂ ਦਾ ਜੋ ਇੱਕ ਬਹੁਤ ਜ਼ਿਆਦਾ ਜਿਹੜਾ ਅਹਿਮ ਰੋਲ ਹੈ, ਫੰਕਸ਼ਨ ਹੈ ਜਾਂ ਜੋ ਕੰਮ ਹੈ ਸਾਡੇ ਵਾਸਤੇ, ਸਾਡੇ ਜਿਸਮ ਦੇ ਅੰਦਰ ਜਾ ਕੇ, ਉਹ ਵੀ DNA ਬਣਾਉਣਾ। DNA ਮਤਲਬ ਇਹ ਕਿ ਸਾਡਾ ਜੋ ਵੀ ਸਾਰੇ ਸੈਲਸ ਹੁੰਦੇ ਨੇ, ਖੁੱਲੀਏ ਹੁੰਦੇ ਨੇ, ਉਹ ਸਭ DNA ਤੋਂ ਬਣਦੇ ਨੇ। ਇਸ ਲਈ ਇਹ ਵੇ ਕਿ ਲੇਕਿਨ ਮਤਲਬ ਹੈ ਕਿ ਜੋ ਚੀਜ਼ ਵੀ ਜਿਸਮ ਵਿੱਚ ਬਣਦੀ ਹੈ ਨਾ, ਉਹਦਾ ਜੋ ਸਾਰਾ ਪ੍ਰਿੰਟ ਲਿਆ ਜਾਂਦਾ ਉਹ DNA ਤੋਂ ਲਿਆ ਜਾਂਦਾ। ਬੇਸਿਕਲੀ ਜੋ ਸਾਡਾ ਸਟਰਕਚਰ ਹੈ ਉਹ ਸਾਰਾ DNA 'ਤੇ ਹੀ ਬੇਸਡ ਹੁੰਦਾ ਔਰ DNA ਹੀ ਹੁੰਦਾ ਜਿਹਦੇ ਵਿੱਚ ਅਗਰ ਕੁਦਰਤੀ ਤੌਰ 'ਤੇ ਕੋਈ ਐਰਰ ਹੋਏ, ਕੋਈ ਮਸਲਾ ਹੋਏ ਤਾਂ ਸਾਨੂੰ ਕੋਈ ਬਿਮਾਰੀ ਹੋ ਸਕਦੀ ਹੈ ਜਿਹਨੂੰ ਕਿ ਅਸੀਂ ਆਖ ਸਕਦੇ ਹਾਂ ਜੈਨੇਟਿਕ ਬਿਮਾਰੀਆਂ ਹੁੰਦੀਆਂ ਨੇ। ਕੁਛ ਹੁੰਦੀਆਂ ਨੇ ਕਿ ਜਿਹੜੇ ਖਾਨਦਾਨ ਵਿੱਚ ਫਿਰ ਅੱਗੋਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਅਗਰ ਲੋਕ ਖਾਨਦਾਨ ਦੇ ਅੰਦਰ ਹੀ ਸ਼ਾਦੀ ਕਰਨ ਤਾਂ ਉਹ DNA ਹੀ ਹੁੰਦਾ ਬੇਸਿਕਲੀ ਜਿਹੜਾ ਉਹ ਸਾਰੀ ਜਿਹੜੀ ਇਨਫੋਰਮੇਸ਼ਨ ਹੁੰਦੀ ਹੈ ਇੱਕ ਬੰਦੇ ਤੋਂ ਦੂਸਰੇ ਬੰਦੇ ਤੱਕ ਫਿਰ ਟਰਾਂਸਫਰ ਕਰ ਰਿਹਾ ਹੁੰਦਾ। ਇਸ ਲਈ ਇਹ ਵੇ ਕਿ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ ਔਰ B12 ਔਰ ਫੋਲਿਕ ਐਸਿਡ ਜਿਹੜੇ ਹੁੰਦੇ ਨੇ ਉਸ DNA ਦੇ ਸਹੀ ਬਣਨ ਵਿੱਚ ਜਿਹੜਾ ਵੇ ਔਰ ਕਿਉਂਕਿ ਜਿਹੜਾ DNA ਹੁੰਦਾ ਇਹ ਬਣਦਾ ਵੀ ਰਹਿੰਦਾ ਔਰ ਟੁੱਟਦਾ ਵੀ ਰਹਿੰਦਾ ਆਮ ਜ਼ੁਬਾਨ ਵਿੱਚ, ਅਤੇ ਉਹਦੇ ਰਿਪੇਅਰ ਵਾਸਤੇ ਵੀ, ਉਹਦੇ ਪ੍ਰੋਪਰ ਸਹੀ ਬਣਨ ਵਾਸਤੇ ਇਹ ਦੋਨੋਂ ਵਾਈਟਮਿਨਸ ਬਹੁਤ ਜ਼ਰੂਰੀ ਨੇ ਜਿਨ੍ਹਾਂ ਦੀ ਕਮੀ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਹੋ ਜਾਂਦੀਆਂ ਨੇ, ਹੱਤਾ ਕਿ ਕੈਂਸਰ ਹੋ ਜਾਂਦਾ। ਔਰ ਵਾਈਟਮਿਨਸ ਕੀ ਨੇ ਪਿੱਛੇ ਅਗਰ ਤੁਸੀਂ ਦੇਖੋ ਕਿਉਂਕਿ ਅੱਜ ਕੱਲ੍ਹ ਬਹੁਤ ਰਿਸਰਚ ਆ ਰਹੀ ਹੈ, ਬਹੁਤ ਸਾਰੀ ਨਈ ਰਿਸਰਚ ਹੈ ਔਰ ਇਹੀ ਦੇਖਿਆ ਗਿਆ ਕਿ ਫੋਲਿਕ ਐਸਿਡ ਔਰ ਵਿਟਾਮਿਨ B12 ਜਿਹੜੇ ਨੇ ਉਹ DNA ਦੇ ਬਣਾਉਣ ਵਿੱਚ ਕਿਤਨੇ ਜ਼ਿਆਦਾ ਜ਼ਰੂਰੀ ਨੇ ਔਰ ਬਿਲਕੁਲ ਸਹੀ ਬਣਾਉਣ ਵਿੱਚ ਬਹੁਤ ਜ਼ਰੂਰੀ ਨੇ। ਔਰ ਫੋਲਿਕ ਐਸਿਡ ਬੇਸਿਕਲੀ ਜਿਹੜਾ ਵੇ ਉਹ ਜਦੋਂ ਜਿਸਮ ਦੇ ਅੰਦਰ ਫੋਲਿਕ ਐਸਿਡ ਜਿਹੜਾ ਵੇ ਉਹ ਐਕਟਿਵ ਫਾਰਮ ਨਹੀਂ ਹੈ। ਐਕਟਿਵ ਫਾਰਮ ਮਤਲਬ ਕਿ ਜੋ ਅਸਲ ਆਪਣਾ ਕੰਮ ਕਰਦਾ। ਸਾਡੇ ਜਿਸਮ ਵਿੱਚ ਅੱਲਾਹ ਤਾਲਾ ਨੇ ਇਤਨਾ ਹਰ ਚੀਜ਼ ਦਾ ਇੱਕ ਪ੍ਰੋਪਰ ਜਿਹੜਾ ਵੇ ਪ੍ਰੋਸੈਸ ਰੱਖਿਆ, ਇੱਕ ਨਿਜ਼ਾਮ ਬਣਾਇਆ ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਦੇ 'ਚ ਆਪਣਾ ਜਿਹੜਾ ਵੇ ਰੋਲ ਜਿਹੜਾ ਉਹ ਪਲੇ ਕਰਦੀਆਂ ਨੇ। ਜੈਸੇ ਅਗਰ ਫੋਲਿਕ ਐਸਿਡ ਹੈ ਅਤੇ ਉਹ ਫੋਲੇਟ ਹੁੰਦਾ ਜਿਹਦੇ ਵਿੱਚ ਜਿਸਮ ਦੇ ਅੰਦਰ ਤਬਦੀਲ ਹੋ ਜਾਏਗਾ ਅਤੇ ਉਹ ਜਿਹੜਾ ਫੋਲੇਟ ਹੁੰਦਾ ਉਹ ਫਿਰ ਉਹਦੀ ਐਕਟਿਵ ਫਾਰਮ ਮਤਲਬ ਜੋ ਕਿ ਕੰਮ ਕਰਦੀ ਹੈ, ਸਾਡੇ DNA ਨੂੰ ਬਣਾਉਣ ਵਿੱਚ ਹੈਲਪ ਕਰਦੀ ਹੈ ਔਰ ਬਾਕੀ ਸਭ ਚੀਜ਼ਾਂ 'ਚ ਹੈਲਪ ਕਰਦੀ ਹੈ। ਇਸ ਲਈ ਇਹ ਵੇ ਕਿ ਫੋਲੇਟ ਜਿਹੜਾ ਵੇ ਉਹਦਾ ਹੋਣਾ ਬਹੁਤ ਜ਼ਰੂਰੀ ਹੈ ਅਤੇ ਇਹ ਮੈਂ ਕਿਸੇ ਵਜ੍ਹਾ ਤੋਂ ਇਹ ਵੀ ਦੱਸ ਰਹੀ ਹਾਂ ਔਰ ਮੈਂ ਅੱਗੇ ਜਾ ਕੇ ਉਹਨੂੰ ਐਕਸਪਲੇਨ ਕਰਨੀ ਹੈ ਕਿ ਇਹਦਾ ਕੀ ਰੋਲ ਹੈ ਔਰ ਇਹ ਕਿਉਂ ਜ਼ਰੂਰੀ ਹੈ। ਔਰ ਇੱਕ ਤਾਂ ਹੋ ਗਿਆ ਕਿ DNA ਬਣਾਉਂਦਾ, ਦੂਸਰਾ ਜਿਹੜਾ ਵੇ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਪਤਾ ਹੋਏਗਾ ਕਿ ਜੈਸੇ ਪ੍ਰੈਗਨੈਂਸੀ ਵਿੱਚ ਹਾਮਲਾ ਖਵਾਤੀਨ ਨੂੰ ਸਪਲੀਮੈਂਟਸ ਦਿੱਤੇ ਜਾਂਦੇ ਨੇ, ਖਾਸ ਤੌਰ 'ਤੇ ਐਸੇ ਸਪਲੀਮੈਂਟਸ, ਇੱਕ ਤਾਂ ਉਹਦੇ ਵਿੱਚ ਆਇਰਨ ਹੁੰਦੀ ਹੈ ਔਰ ਦੂਸਰਾ ਫੋਲਿਕ ਐਸਿਡ ਦਾ ਹੋਣਾ ਲਾਜ਼ਮੀ ਹੈ। ਔਰ ਉਹ ਕਿਉਂ ਦਿੱਤਾ ਜਾਂਦਾ ਹੈ ਕਿਉਂਕਿ ਫੋਲਿਕ ਐਸਿਡ ਅਗਰ ਨਹੀਂ ਹੋਏਗਾ ਕਿਉਂਕਿ DNA ਦੇ ਬਣਾਉਣ ਵਿੱਚ ਵੀ ਇਹਦਾ ਹਿੱਸਾ ਹੁੰਦਾ। ਇਸੇ ਤਰ੍ਹਾਂ ਜਿਹੜੀ ਸਾਡੀ ਬੈਕ ਹੁੰਦੀ ਹੈ, ਜੋ ਕਮਰ ਆਖੀ ਦੀ ਹੈ, ਉਹਦੇ ਵਿੱਚ ਸਾਡੀ ਇੱਕ ਸਪਾਈਨਲ ਕਾਰਡ ਹੁੰਦੀ ਹੈ ਜਿਹਦੇ ਸਾਰੀਆਂ ਸਾਡੀਆਂ ਨਸਾਂ ਜਾਂ ਨਰਵਸ ਹੁੰਦੀਆਂ ਨੇ ਔਰ ਇਹ ਬੇਸਿਕਲੀ ਜਦੋਂ ਬਣਦਾ ਹੈ ਤਾਂ ਥੋੜ੍ਹਾ ਖੁੱਲ੍ਹਾ ਹੁੰਦਾ ਹੈ ਅਤੇ ਫਿਰ ਇਹ ਆਹਿਸਤਾ ਬੰਦ ਹੋਣਾ ਹੁੰਦਾ। ਅਗਰ ਫੋਲਿਕ ਐਸਿਡ ਦੀ ਕਮੀ ਹੋਵੇ ਤਾਂ ਪੂਰੀ ਤਰ੍ਹਾਂ ਬੰਦ ਨਹੀਂ ਹੁੰਦਾ ਅਤੇ ਜਿਹਦੀ ਵਜ੍ਹਾ ਤੋਂ ਪਿੱਛੇ ਸਪਾਈਨ ਦੇ ਫਿਰ ਬੱਚਿਆਂ ਨੂੰ ਪੈਦਾਇਸ਼ ਦੇ ਹੀ ਮਸਲੇ ਹੁੰਦੇ ਨੇ ਅਤੇ ਇਸ ਲਈ ਫੋਲਿਕ ਐਸਿਡ ਬਹੁਤ ਜ਼ਰੂਰੀ ਹੈ। ਅਤੇ ਇਹ ਇਸ ਲਈ ਮੈਂ ਦੱਸ ਇਹ ਦੋ ਚੀਜ਼ਾਂ ਮੈਂ ਇੱਧਰ ਮੈਂਸ਼ਨ ਕਰਨਾ ਚਾਹੁੰਦੀ ਸਾਂ ਕਿਉਂਕਿ ਬਹੁਤ ਜ਼ਰੂਰੀ ਨੇ ਔਰ ਇਸ ਲਈ ਇਹ ਕਿ ਤੁਸੀਂ ਕੋਸ਼ਿਸ਼ ਕਰੋ ਕਿ
हर वो चीज़ जो तुहाडे पहुँच च है। ज़रूरी नहीं कि तुसां हर चीज़ खानी है, लेकिन जो चीज़ तुसी अफोर्ड कर सकते हो आसानी दे नाल, जो चीज़ उस जगह ते मौजूद है, जो मिल सकती है आसानी नाल, तुसी कोशिश करो कि ਉਹਨੂੰ अपनी डाइट का लाजमी एक हिस्सा बनाओ, ताकि ਇਹੋ ਜਿਹੀਆਂ चीज़ां ਜਿਹੜੀਆਂ ਨੇ ਉਹਨਾਂ ਨੂੰ अवॉइड किया जाए। और आजकल कैंसर तो बहुत फैल रहा है। और एक होर चीज़, जैसे मैं दस्या कि फोलेट ਜਿਹੜਾ ਵੇ ਉਹ बल्कि पहले देख लेने कि असी ਉਹ ਗਜ਼ਾ ਦੇਖ ਲੈਂਦੇ ਹਾਂ, ਖਾਣੇ ਦੇ ਚੀਜ਼ਾਂ ਦੇਖ ਲੈਂਦੇ ਹਾਂ, ਫਿਰ ਇਹ ਕਿ ਮੈਂ ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਕਿ ਫੋਲੇਟ ਔਰ ਫੋਲਿਕ ਐਸਿਡ ਦਾ ਕੀ ਚੱਕਰ ਹੈ, ਸਾਨੂੰ ਕਿਉਂ ਚਾਹੀਦਾ। ਔਰ ਸਭ ਤੋਂ ਪਹਿਲੇ ਦੇਖਦੇ ਹਾਂ ਇੱਧਰ, ਅਗਰ ਤੁਸੀਂ ਦੇਖੋ ਸਿੰਪਲ ਜ਼ੁਬਾਨ ਵਿੱਚ ਅਗਰ ਮੈਂ ਆਖਾਂ ਤੇ ਜਿੰਨੀਆਂ ਵੀ ਸਬਜ਼ ਰੰਗ ਦੀਆਂ ਸਬਜ਼ੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਆਖੀਦਾ ਡਾਰਕ ਗ੍ਰੀਨ ਲੀਫੀ ਵੈਜੀਟੇਬਲਸ, ਕਿ ਮਤਲਬ ਉਹ ਖਾਸ ਉਹਨਾਂ ਦਾ ਡਾਰਕ ਕਲਰ ਹੋਏ, ਪੱਤੇ ਵਾਲੀਆਂ ਹੋਣ, ਉਹ ਸਬਜ਼ੀਆਂ ਜਿਹੜੀਆਂ ਇੱਧਰ ਮੈਂ ਕੁਛ ਰੱਖੀਆਂ ਨੇ ਤੁਹਾਨੂੰ ਦਿਖਾਉਣ ਵਾਸਤੇ। ਜ਼ਰੂਰੀ ਨਹੀਂ ਹੈ ਕਿ ਤੁਸੀਂ ਹਰ ਚੀਜ਼ ਖਾਣੀ ਹੈ। ਜੋ ਚੀਜ਼ ਤੁਹਾਡੇ ਕੋਲ ਮੌਜੂਦ ਹੈ, ਆਸਾਨੀ ਦੇ ਨਾਲ ਤੁਸੀਂ ਉਹਦਾ ਇਸਤੇਮਾਲ ਕਰੋ ਔਰ ਰੈਗੂਲਰ ਬੇਸਿਸ 'ਤੇ ਕਰੋ। ਮਤਲਬ ਇਹ ਕਿ ਕੋਸ਼ਿਸ਼ ਕਰੋ ਕਿ ਤੁਸੀਂ ਅਗਰ ਰੋਜ਼ ਨਹੀਂ ਤੇ जितना ज़्यादा तुसी कोशिश करो लै सकते हो ईजीली, उतना तुसी लवो। इधर सब तो पहले देखने ये बंद गोभी है। बंद गोभी हर जगह आसानी नाल मिल सकती है, ये बहुत अच्छा सोर्स है। ਇਹਦੇ ਇਲਾਵਾ ਲੈਟਸ है। ਲੈਟਸ मेरे को दो तरह ਦੀਆਂ ਨੇ। इधर एक ये ਲੈਟਸ है और इधर एक होर ਲੈਟਸ ਦੀ टाइप है। बेसिकली ਇਹਨੂੰ ਅਸੀਂ ਆਈਸਬਰਗ ਆਖੀਦਾ ਹੈ और ਇਹਨੂੰ रोमेन ਲੈਟਸ ਆਖੀਦਾ ਹੈ। ਜੋ ਤੁਹਾਡੇ ਕੋਲ ਮੌਜੂਦ ਹੋਏ ਆਸਾਨੀ ਦੇ ਨਾਲ ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਹੋ। ਦੋਨੋਂ ਹੀ ਲੈਟਸ ਨੇ, ਲੇਕਿਨ ਇਹ ਕਿ ਡਿਫਰੈਂਟ ਆ ਰਹੇ। ਔਰ ਮੈਂ ਇਸ ਲਈ ਦਿਖਾ ਰਹੀ ਹਾਂ ਕਿਉਂਕਿ ਅਕਸਰ ਜਗ੍ਹਾ 'ਤੇ ਇਹ ਨਹੀਂ ਮਿਲਦੀ, ਅਤੇ ਇਹ ਜ਼ਰੂਰ ਮਿਲ ਜਾਂਦੀ ਹੈ। ਔਰ ਮਤਲਬ ਹੈ ਕਿ ਜੋ ਤੁਹਾਨੂੰ ਈਜ਼ੀਲੀ ਅਵੇਲੇਬਲ ਹੋਏ। ਔਰ ਅਗਰ ਆ ਰੋਮੇਨ ਲੈਟਸ ਮਿਲ ਰਹੀ ਹੈ ਤਾਂ ਤੁਸੀਂ ਉਹਦਾ ਇਸਤੇਮਾਲ ਕਰੋ। ਇਹਦੇ ਇਲਾਵਾ ਇੱਧਰ ਅਗਰ ਤੁਸੀਂ ਦੇਖੋ ਤਾਂ ਇਹ ਵੇ ਅਸਪੈਰਾਗਸ। ਔਰ ਅਸਪੈਰਾਗਸ ਅਗਰ ਮੈਂ ਇੱਕ ਦਿਖਾ ਦਿਆਂ ऐसे, ਐਸਪੈਰਾਗਸ ਇਸ ਤਰ੍ਹਾਂ ਦੀ ਚੀਜ਼ ਹੁੰਦੀ ਹੈ ਬੇਸਿਕਲੀ, ਅਗਰ ਕਰੀਬ ਤੋਂ ਨਜ਼ਰ ਆ ਰਿਹਾ ਤੇ ਇਹ ਬਹੁਤ ਹੈਲਦੀ ਹੈ। ਇਹਦੇ ਹੋਰ ਵੀ ਬਹੁਤ ਬੈਨੀਫਿਟਸ ਨੇ ਔਰ ਫੋਲਿਕ ਐਸਿਡ ਵਿੱਚ ਵੀ ਬਹੁਤ ਹੈਲਪ ਕਰਦੀ ਹੈ ਉਹਦੇ ਵਾਸਤੇ। ਔਰ ਇਧਰ ਬਰੋਕਲੀ ਹੈ। ਬਰੋਕਲੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਇੱਧਰ ਮੇਰੇ ਕੋਲ ਪਾਲਕ ਹੈ। ਪਾਲਕ ਤਾਂ ਹਰ ਜਗ੍ਹਾ ਬਹੁਤ ਆਸਾਨੀ ਨਾਲ ਮਿਲ ਜਾਂਦੀ ਹੈ, ਇਸ ਲਈ ਤੁਸੀਂ ਪਾਲਕ ਦਾ ਇਸਤੇਮਾਲ ਕਰੋ। ਪਾਲਕ ਜਿਹੜੀ ਹੈ ਉਹਦੇ ਵਿੱਚ ਆਇਰਨ ਦਾ ਵੀ ਬਹੁਤ ਅੱਛਾ ਐਲੀਮੈਂਟ ਹੈ, ਇਸ ਲਈ ਪਾਲਕ ਜ਼ਰੂਰ ਇਸਤੇਮਾਲ ਕਰੋ। ਔਰ ਅਕਸਰ ਲੋਕ ਜਿਹੜੇ ਨੇ ਉਹਨਾਂ ਦਾ ਖਿਆਲ ਹੈ ਕਿ ਸ਼ਾਇਦ ਪਾਲਕ ਗਰਮ ਹੁੰਦੀ ਹੈ, ਗਰਮੀਆਂ 'ਚ ਇਸਤੇਮਾਲ ਨਹੀਂ ਕਰਨੀ ਚਾਹੀਦੀ, ਅਤੇ ਐਸਾ ਨਹੀਂ ਹੈ। ਪਾਲਕ ਜਿਸ ਜਗ੍ਹਾ 'ਤੇ ਤੁਹਾਨੂੰ ਜਿਸ ਸੀਜ਼ਨ ਵਿੱਚ ਮਿਲ ਜਾਏ ਉਹਦਾ ਇਸਤੇਮਾਲ ਜ਼ਰੂਰ ਕਰੋ। ਔਰ ਇੱਧਰ ਇੱਕ ਚੀਜ਼ ਹੈ, ਇਹ ਬੇਸਿਕਲੀ ਕੱਟ ਹੋਈ ਹੈ। ਵੈਸੇ ਤਾਂ ਇਹਦੇ ਕਾਫੀ ਬੜੇ ਬੜੇ ਪੱਤੇ ਹੁੰਦੇ ਨੇ, ਲੇਕਿਨ ਇਹ ਵੀ ਕੇਲ ਜਿਹੜੀ ਹੈ ਇਹ ਬਹੁਤ ਮੁਫੀਦ ਹੈ। ਇਹ ਕੋਲੈਸਟਰੋਲ ਦੇ ਜਿਹੜੇ ਪੇਸ਼ੈਂਟਸ ਨੇ ਉਹਨਾਂ ਵਾਸਤੇ ਵੀ ਬਹੁਤ ਅੱਛੀ ਹੈ। ਲੇਕਿਨ ਅਗੇਨ ਉਹੀ ਗੱਲ ਹੈ ਕਿ ਅਗਰ ਇਹ ਤੁਹਾਡੇ ਕੋਲ ਮੌਜੂਦ ਹੈ ਅਤੇ ਤੁਸੀਂ ਇਹਦਾ ਇਸਤੇਮਾਲ ਜ਼ਰੂਰ ਕਰੋ। ਲੇਕਿਨ ਅਗਰ ਨਹੀਂ ਹੈ ਤਾਂ ਸਾਡੇ ਕੋਲ ਹੋਰ ਬਾਕੀ ਜਿਹੜੀਆਂ ਨੇ ਬਹੁਤ ਸਾਰੀਆਂ ਆਪਸ਼ਨਸ ਜਿਹੜੀਆਂ ਨੇ, ਤੁਸੀਂ ਉਹਨਾਂ 'ਚੋਂ ਚੂਜ਼ ਕਰੋ। ਔਰ ਇੱਕ ਹੋਰ ਗੱਲ ਹੈ ਕਿ ਸਿਰਫ ਸਬਜ਼ੀਆਂ ਹੀ ਜਿਹੜੀਆਂ ਨੇ ਡਾਰਕ ਕਲਰ ਦੀਆਂ, ਸਬਜ਼ ਰੰਗ ਦੀਆਂ, ਸਿਰਫ ਉਹਨਾਂ 'ਚੋਂ ਹੀ ਸਾਨੂੰ ਫੋਲਿਕ ਐਸਿਡ ਮਿਲੇਗਾ, ਅਤੇ ਇਹ ਗੱਲ ਦਰੁਸਤ ਨਹੀਂ ਹੈ। ਹਾਂ, ਇਹਨਾਂ 'ਚ ਬਹੁਤ ਅੱਛਾ ਸੋਰਸ ਹੈ ਫੋਲਿਕ ਐਸਿਡ ਦਾ, ਬਹੁਤ ਅੱਛੀ ਮਿਕਦਾਰ ਹੈ, ਜ਼ਿਆਦਾ ਮਿਕਦਾਰ ਵਿੱਚ ਪਾਇਆ ਜਾਂਦਾ ਹੈ ਔਰ ਇਹਨਾਂ ਨੂੰ ਲਾਜ਼ਮੀ ਇਸਤੇਮਾਲ ਕਰਨਾ ਚਾਹੀਦਾ। ਲੇਕਿਨ ਸਾਡੇ ਕੋਲ ਇਹਨਾਂ ਦੇ ਅਲਟਰਨੇਟਿਵ ਨੇ, ਮਤਲਬ ਇਹਦਾ ਬਦਲਾ ਵੀ ਹੈ, ਨਿਮੁਲ ਬਦਲ ਵੀ ਹੈ। ਅੱਲਾਹ ਤਾਲਾ ਨੇ ਹੋਰ ਬਹੁਤ ਸਾਰੀਆਂ ਚੀਜ਼ਾਂ ਵੀ ਦਿੱਤੀਆਂ ਨੇ ਔਰ ਮੈਂ ਤੁਹਾਨੂੰ ਦਿਖਾਵਾਂਗਾ। अगर इधर आ जाइए सी, इधर अगर तुसी देख रहे हो तो मेरे कोल चने रखे ने। चने कह लो, चिकपीस कह लो, गरबैंजो भी कह लईदा है, ये भी बहुत अच्छा सोर्स है। बेसिकली जो बीन्स ने और चिकपीस जेड़े ने, बीन्स इधर मैं 3 टाइप्स के बीन्स रखे ने। वाइट बीन्स ने, ब्लैक बीन्स ने, मतलब सफ़ेद रंग दे, काले रंग दे, और ਇਹਦੇ ਇਲਾਵਾ
ਜੋ ਰੈੱਡ ਕਲਰ ਦੇ ਹੁੰਦੇ ਨੇ। ਬੀਨਸ ਜਿਹੜੇ ਨੇ ਇਹਨਾਂ 'ਤੇ ਬਹੁਤ ਸਾਰੀਆਂ ਟਾਈਪਸ ਨੇ, ਬੀਨਸ ਜਾਂ ਲੋਬੀਆ ਕਹਿ ਲਓ, ਇਹਦੀਆਂ ਬਹੁਤ ਸਾਰੀਆਂ ਟਾਈਪਸ ਨੇ। ਮੇਰੇ ਕੋਲ ਇਸ ਟਾਈਮ ਇਹ ਮੌਜੂਦ ਨੇ ਅਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਜੋ ਤੁਹਾਡੇ ਕੋਲ ਮੌਜੂਦ ਹੈ ਤੁਸੀਂ ਉਹਨੂੰ ਇਸਤੇਮਾਲ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਹਰ ਚੀਜ਼ ਇਸਤੇਮਾਲ ਕਰਨੀ ਹੈ, ਜੋ ਮੌਜੂਦ ਹੈ ਤੁਸੀਂ ਪਲੀਜ਼ ਉਹਦਾ ਇਸਤੇਮਾਲ ज़रूर करो। ਇਹਦੇ ਇਲਾਵਾ ਕੇਲਾ ਬਹੁਤ ਅੱਛਾ ਸੋਰਸ ਹੈ। ਔਰ ਜਿतने ਸਿਟਰਸ ਫਰੂਟਸ ਹੁੰਦੇ ਨੇ, ਸਿਟਰਸ ਮਤਲਬ ਜੋ ਜਿਨ੍ਹਾਂ 'ਚ ਥੋੜ੍ਹੀ ਖਟਾਸ ਹੁੰਦੀ ਹੈ, ਉਹਦੇ 'ਚ ਸਭ ਤੋਂ ਜੋ ਪਹਿਲੇ ਵੇ ਗ੍ਰੇਪ ਫਰੂਟ ਹੈ। ਗ੍ਰੇਪ ਫਰੂਟ ਬਹੁਤ ਅੱਛਾ ਸੋਰਸ ਹੈ, ਵਿਟਾਮਿਨ ਸੀ ਦਾ ਸੋਰਸ ਹੈ ਔਰ ਫੋਲਿਕ ਐਸਿਡ ਵਿੱਚ ਵੀ ਬਹੁਤ ਹੈਲਪ ਕਰਦਾ ਹੈ। ऑरेंजेस हो गए, मतलब माल्टे हो गए और लीमू हो गया। ਇਹਦੇ ਇਲਾਵਾ ਅੰਡਾ ਬਹੁਤ ਅੱਛਾ ਸੋਰਸ ਹੈ ਫੋਲਿਕ ਐਸਿਡ ਦੀ ਕਮੀ ਨੂੰ ਪੂਰਾ ਕਰਨ ਵਾਸਤੇ। ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਅੰਡੇ ਜਿਹੜੇ ਨੇ ਉਹ B12 ਜਿਹੜਾ ਵੇ ਵਿਟਾਮਿਨ B12 ਉਹਦੀ ਕਮੀ ਵਾਸਤੇ ਵੀ ਬਹੁਤ ਅੱਛੇ ਨੇ। ਅਗਰ ਇਹਦਾ ਰੈਗੂਲਰਲੀ ਇਸਤੇਮਾਲ ਕੀਤਾ ਜਾਏ ਤਾਂ ਇਹ ਕਮੀ ਹੋਏਗੀ ਨਹੀਂ ਇਨਸ਼ਾਅੱਲਾ ਤਾਲਾ। ਇਹਦੇ ਮੇਰੇ ਕੋਲ ਕੀਵੀ ਹੈ। ਕੀਵੀ ਬੇਸਿਕਲੀ ਇੱਕ ਸਿਟਰਸ ਫਰੂਟ ਹੈ, ਇਸ ਲਈ ਅਗਰ ਤੁਹਾਡੇ ਕੋਲ ਮੌਜੂਦ ਹੈ ਤੁਸੀਂ ਈਜ਼ੀਲੀ ਲੈ ਸਕਦੇ ਹੋ, ਤਾਂ ਤੁਸੀਂ ਇਹਦਾ ਵੀ ਇਸਤੇਮਾਲ ਜ਼ਰੂਰ ਕਰੋ। ਅਤੇ ਇਹ ਉਹ ਸਭ ਚੀਜ਼ਾਂ ਨੇ ਜੋ ਕਿ ਫੋਲਿਕ ਐਸਿਡ ਦਾ ਬਹੁਤ ਅੱਛਾ ਸੋਰਸ ਨੇ। ਔਰ ਸਾਡੇ ਕੋਲ ਤੁਸੀਂ ਦੇਖਿਆ ਕਿ ਸਬਜ਼ੀਆਂ ਵੀ ਨੇ ਔਰ ਕਾफ़ी ਸਾਰੀਆਂ ਆਪਸ਼ਨਸ ਹੈ ਸਬਜ਼ੀਆਂ 'ਚ, ਕੋਈ ਇੱਕ ਨਹੀਂ ਹੈ, ਬਹੁਤ ਸਾਰੀਆਂ ਸਬਜ਼ੀਆਂ ਨੇ। ਇਹਦੇ ਇਲਾਵਾ ਸਾਡੇ ਕੋਲ ਬੀਨਸ ਨੇ, ਅੰਡੇ ਨੇ, ਕੇਲਾ ਹੈ ਔਰ ਸਿਟਰਸ ਫਰੂਟਸ ਜਿਹੜੇ ਨੇ जैसे कि ਜਿਹਦੇ 'ਚ ਲੀਮੂ ਆ ਗਿਆ, ਗ੍ਰੇਪ ਫਰੂਟ ਆ ਗਿਆ, ਮਾਲਟੇ ਆ ਗਏ। ਇਹ ਸਭ ਚੀਜ਼ਾਂ ਜਿਹੜੀਆਂ ਨੇ ਅੱਲਾਹ ਤਾਲਾ ਨੇ ਸਾਨੂੰ ਬਹੁਤ ਅੱਛਾ ਸੋਰਸ ਦਿੱਤਾ ਹੈ ਕਿ ਜਿਹਦੇ ਤੋਂ ਸਾਨੂੰ ਫੋਲਿਕ ਐਸਿਡ ਮਿਲਦਾ। ਔਰ ਫੋਲਿਕ ਐਸਿਡ ਜਿਹੜਾ ਸਾਨੂੰ ਕਿਸ ਚੀਜ਼ ਵਿੱਚ ਹੈਲਪ ਕਰ ਰਿਹਾ, ਸਾਨੂੰ ਸਿਹਤਮੰਦ ਰਹਿਣ 'ਚ ਔਰ ਕੈਂਸਰ ਤੋਂ ਬਚਣ ਵਿੱਚ ਬਹੁਤ ਹੈਲਪ ਕਰਦਾ ਹੈ। ਇੱਕ ਹੋਰ ਚੀਜ਼ ਜੋ ਇਧਰ ਮੈਂ ਮੈਂਸ਼ਨ ਕਰਨਾ ਚਾਹਦੀ ਹਾਂ ਕਿ ਫੋਲੇਟ ਮੈਂ ਕਿਉਂ ਮੈਂਸ਼ਨ ਕਰ ਰਹੀ ਸਾਂ, ਕਿਉਂਕਿ ਜਿਹੜਾ ਫੋਲੇਟ ਹੈ ਉਹੀ ਐਕਟਿਵ ਫਾਰਮ ਹੈ, ਉਹਦੇ ਤੋਂ ਹੀ ਸਾਨੂੰ ਫਾਇਦਾ ਮਿਲਣਾ। ਔਰ ਜਿਤਨੀਆਂ ਚੀਜ਼ਾਂ ਮੈਂ ਤੁਹਾਨੂੰ ਦਿਖਾਈਆਂ ਨੇ ਜੋ ਕੁਦਰਤੀ ਤੌਰ 'ਤੇ ਸਾਡੇ ਕੋਲ ਮੌਜੂਦ ਨੇ, ਇਹਨਾਂ ਸਭ ਦੇ ਅੰਦਰ ਫੋਲਿਕ ਐਸਿਡ ਨਹੀਂ ਹੁੰਦਾ, ਇਹਨਾਂ ਦੇ ਅੰਦਰ ਫੋਲੇਟ ਹੁੰਦਾ ਹੈ। ਔਰ ਫੋਲੇਟ ਹੀ ਜਿਹੜਾ ਵੇ ਉਹਦੀ ਅਸਲ ਐਕਟਿਵ ਫਾਰਮ ਹੈ ਜੋ ਸਾਡੇ ਅੰਦਰ ਜਾ ਕੇ ਅਤੇ ਸਾਨੂੰ ਫਾਇਦਾ ਪਹੁੰਚਾਉਂਦੀ ਹੈ। DNA ਦੀ ਬਣਨ ਵਿੱਚ ਹੈਲਪ ਕਰਦੀ ਔਰ ਬਾਕੀ ਸਾਰੇ ਜੋ ਇਹਦੇ ਰੋਲਸ ਨੇ ਉਹਦੇ 'ਚ ਹੈਲਪ ਕਰਦੀ ਹੈ। ਔਰ ਇੱਕ ਚੀਜ਼ ਇਹ ਵੇ ਕਿ ਫੋਲਿਕ ਐਸਿਡ ਜ਼ਾਹਿਰੀ ਗੱਲ ਹੈ ਸਾਡੇ ਅਕਸਰ ਚੀਜ਼ਾਂ ਹੁੰਦੀਆਂ ਨੇ ਜੈਸੇ ਸਪਲੀਮੈਂਟਸ ਹੋ ਗਏ, ਵਾਈਟਮਿਨਸ। ਇਹਦੇ ਇਲਾਵਾ ਅੱਜ ਕੱਲ੍ਹ ਜਿੱਥੇ ਰਿਫਾइंड ग्रेन्स ਆ ਰਹੇ ਨੇ, ਸੀਰੀਅਲਸ ਹੋ ਗਏ ਔਰ ਜੋ ਵਾਈਟਮਿਨਸ ਆਉਂਦੇ ਨੇ, એનર્ਜੀ ਡਰਿੰਕਸ ਆਉਂਦੇ ਨੇ, ਇਹਨਾਂ ਸਭ ਚੀਜ਼ਾਂ ਦੇ ਅੰਦਰ ਫੋਲੇਟ ਨਹੀਂ ਹੁੰਦਾ। ਅਨਫੋਰਚੂਨੇਟਲੀ ਇਹਨਾਂ ਦੇ ਅੰਦਰ ਫੋਲਿਕ ਐਸਿਡ ਰੱਖਿਆ ਜਾਂਦਾ ਹੈ ਔਰ ਜੋ ਫੋਲਿਕ ਐਸਿਡ ਹੁੰਦਾ ਹੈ ਉਹਨੂੰ ਜਿਸਮ ਦੇ ਅੰਦਰ ਜਾ ਕੇ ਕਨਵਰਟ ਹੋਣਾ ਪੈਂਦਾ ਫੋਲੇਟ 'ਚ, ਅਤੇ ਉਹਦੇ ਵਾਸਤੇ ਇੱਕ ਇੰਜ਼ਾਈਮ ਚਾਹੀਦਾ ਹੁੰਦਾ ਹੈ। ਅਕਸਰ ਲੋਕ ਜਿਹੜੇ ਨੇ ਉਹਨਾਂ ਦੇ ਅੰਦਰ ਉਸ ਇੰਜ਼ਾਈਮ ਦੀ ਕਮੀ ਹੁੰਦੀ ਹੈ ਔਰ ਉਹਦੀ ਕਮੀ ਦੀ ਵਜ੍ਹਾ ਤੋਂ ਕੀ ਹੁੰਦਾ ਕਿ ਉਹ ਫੋਲੇਟ ਨਹੀਂ ਬਣ ਪਾਉਂਦਾ। ਇਸ ਲਈ ਕਿ ਹੋ ਸਕਦਾ ਤੁਸੀਂ ਵਾਈਟਮਿਨਸ ਲੈ ਰਹੇ ਹੋ, ਬੜੇ ਸੀਰੀਅਲਸ ਖਾ ਰਹੇ ਹੋ, ਸੀਰੀਅਲ ਦੇ ਵਿੱਚ ਬੇਸਿਕਲੀ ਆਰਟੀਫਿਸ਼ਲੀ ਚੀਜ਼ਾਂ ਐਡ ਕੀਤੀਆਂ ਜਾਂਦੀਆਂ ਨੇ। ਇਸੇ ਤਰ੍ਹਾਂ એનર્ਜੀ ਡਰਿੰਕਸ ਦੇ ਅੰਦਰ ਵੀ ਆਰਟੀਫਿਸ਼ਲ ਚੀਜ਼ਾਂ ਐਡ ਕੀਤੀਆਂ ਜਾਂਦੀਆਂ ਨੇ ਔਰ ਇਹੀ ਹਿਸਾਬ ਵਾਈਟਮਿਨਸ ਵਗੈਰਾ ਦਾ ਹੁੰਦਾ। ਅਤੇ ਫੋਲਿਕ ਐਸਿਡ ਅਗਰ ਜਿਸਮ ਦੇ ਅੰਦਰ ਫੋਲੇਟ 'ਚ ਨਹੀਂ ਬਣੇਗਾ ਤਾਂ ਉਹਦਾ ਨੁਕਸਾਨ ਕੀ ਹੋਏਗਾ? ਉਹਦਾ ਨੁਕਸਾਨ ਇਹ ਵੇ ਕਿ ਅਗਰ ਫੋਲਿਕ ਐਸਿਡ ਬਹੁਤ ਜ਼ਿਆਦਾ ਹੋ ਜਾਏ, ਫੋਲੇਟ ਨਾ ਬਣੇ, ਤਾਂ ਇੱਕ ਚੀਜ਼ ਹੁੰਦੀ ਹੈ ਜਿਹਨੂੰ ਅਸੀਂ ਹੋਮੋਸਿਸਟੇਨ ਆਖੀਦਾ। ਅਗਰ ਉਹਦੇ ਲੈਵਲ ਜ਼ਿਆਦਾ ਹੋ ਜਾਣ ਤਾਂ ਉਹਦੇ ਅੱਗੋਂ ਫਿਰ ਬਹੁਤ ਕੰਪਲੀਕੇਸ਼ਨਸ ਹੁੰਦੀਆਂ ਨੇ, ਬਹੁਤ ਸੀਰੀਅਸ, ਜੈਸੇ ਕਿ ਹਾਰਟ ਅਟੈਕ ਹੋ ਗਿਆ, ਸਟ੍ਰੋਕ ਜਾਂ ਫਾਲਿਜ ਹੋ ਗਿਆ। ਇਹਦੇ ਇਲਾਵਾ ਜੋ ਮੈਮਰੀ ਹੁੰਦੀ ਹੈ ਜਾਂ ਜਿਹੜੀ ਸਾਡੀ ਯਾਦਦਾਸ਼ਤ ਹੈ ਉਹਦੇ 'ਤੇ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਔਰ ਕੈਂਸਰ ਦਾ ਜੈਸੇ ਮੈਂ ਦੱਸਿਆ ਕਿ ਕੈਂਸਰ ਬਹੁਤ ਟਾਈਪਸ ਹੈ ਅੱਜ ਕੱਲ੍ਹ ਕੈਂਸਰ ਹੋ ਰਹੇ ਨੇ ਔਰ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਇਗਨੋਰ ਕਰ ਰਹੇ ਹਾਂ ਔਰ ਇਗਨੋਰ ਕਰਨ ਦੀ ਵਜ੍ਹਾ ਤੋਂ ਉਹ ਇੱਥੇ ਬੜੇ ਜਿਹੜੇ ਨੇ ਮਸਾਇਲ ਜਿਹੜੇ ਨੇ ਉਹਨਾਂ ਦਾ ਜ਼ਰੀਆ ਬਣ ਜਾਂਦੇ ਨੇ। ਅਤੇ ਇਸ ਲਈ ਕੋਸ਼ਿਸ਼ ਕਰੋ ਕਿ ਇਹ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ ਇਹਨਾਂ ਨੂੰ ਤੁਸੀਂ ਆਪਣੀ ਡਾਇਟ 'ਚ ਜਿਹੜੀ ਰੋਜ਼ਮਰਾ ਦੇ ਖਾਣੇ ਉਹਨਾਂ ਸ਼ਾਮਿਲ ਕਰੋ ਤਾਂ ਕਿ ਇਹਨਾਂ ਜਿਹੜੇ ਇਤਨੇ ਜੋ ਸੀਰੀਅਸ ਕੌਨਸੀਕੁਐਂਸਿਸ ਹੈ ਉਹਨਾਂ ਤੋਂ ਬਚਿਆ ਜਾ ਸਕੇ। ਔਰ ਇੱਕ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਇਧਰ ਕਿ ਬੇਸਿਕਲੀ ਇਸ ਜੋ ਚੈਨਲ ਨੂੰ ਬਣਾਉਣ ਦਾ ਜੋ ਮਕਸਦ ਹੈ ਉਹ ਇਹੀ ਹੈ ਕਿ ਛੋਟੀਆਂ ਛੋਟੀਆਂ ਚੀਜ਼ਾਂ ਜੋ ਨੇ ਇਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ ਸਭ ਦੇਖਣ ਵਾਲਿਆਂ ਦੇ ਨਾਲ ਔਰ ਇਤਨਾ ਸਿੰਪਲ ਕਰਕੇ ਸ਼ੇਅਰ ਕੀਤਾ ਜਾਏ ਤਾਂ ਕਿ ਤੁਸੀਂ ਖੁਦ ਇਹਨਾਂ ਨੂੰ ਬਹੁਤ ਆਸਾਨੀ ਦੇ ਨਾਲ ਜਿਹੜਾ ਸਮਝ ਸਕੋ। ਕਿਉਂਕਿ ਜਦੋਂ ਅਸੀਂ ਸਮਝ ਲੈਂਦੇ ਹਾਂ, ਸਾਨੂੰ ਕਿਸੇ ਚੀਜ਼ ਦੀ ਸਮਝ ਹੁੰਦੀ ਹੈ ਤਾਂ ਉਹਨੂੰ ਕਰਨਾ ਬਹੁਤ ਆਸਾਨ ਹੋ ਜਾਂਦਾ। ਅਗਰ ਮੈਨੂੰ ਪਤਾ ਕਿ ਇੱਕ ਚੀਜ਼ ਵਿੱਚ ਫੋਲਿਕ ਐਸਿਡ ਹੈ
ਔਰ ਮੈਨੂੰ ਇਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾ ਸਕਦਾ, ਤੇ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਐਸੀ ਚੀਜ਼ ਨੂੰ ਆਪਣੀ ਡਾਈਟ ਦਾ ਹਿੱਸਾ ਜ਼ਰੂਰ ਬਣਾਵਾਂ। ਔਰ ਸਿਰਫ ਅਸੀਂ ਇਧਰ ਡਾਈਟ ਦੀ ਹੀ ਗੱਲ ਨਹੀਂ ਕਰਨੀ, मुख्तलिफ बीमारियां की भी गल करनी है, दवाइयां के बारे भी गल करनी है। और जैसा कि मैं बार बार आनी अपनी हर वीडियो कि अगर कोई सवाल है तो तुसी पूछ सकते हो, तो तुसी जो तुहाडे सवाल है किसी भी फूड के बारे, किसी बीमारी के बारे, किसी भी दवाई के बारे या किसी भी तरह की इन्फॉर्मेशन तुहानू मेडिसन फूड्स तो चाहिए तो तुसी कॉमेंट्स में पूछ सकते हो। और वो सब लोग जो कॉमेंट्स नहीं पूछना चाहते, कोई सीरीयस इशू है तो तुसी मैं अपना ईमेल आईडी जिहड़ा वे बेसिकली मेरे चैनल का ईमेल आईडी है, वो अगर तुसी चैनल की इन्फॉर्मेशन देखोगे तो मिल जाएगा, लेकिन उस सब जो नहीं देख सकते मैं डिस्क्रिप्शन बॉक्स भी दे देंगी, तो तुसी ईमेल भी कर सकते हो। और सब हर एक दे सवाल का इंशाअल्लाह ताला ज़रूर जवाब दिता जाएगा, क्योंकि बेसिकली जो मेन पर्पज़ है अवेयरनेस है कि असी अवेयरनेस जी फैलाइए, एजुकेट करिए अपने लोगों को बहुत सिंपल तरीके दे नाल, ताकि जो इतनी ज़्यादा बीमारी फैल गई है माशरे किसी तरह वो तो बचा जा सके, उन्होंने थोड़ा घट किया जा सके इंशाअल्लाह ताला। तो जो भी थोड़ा कोई सवाल है तुसी ज़रूर पूछना, फैमिली फ्रेंड्स के नाल ज़रूर शेयर करना, और मिलने अपनी अगली वीडियो।